आए आ साउंड आना जेड़ा ਕਿਤਾਂਗੇ ਤਾਂ ਸਿੱਧਾ ਇੱਥੇ ਆ ਕੇ ਲੱਗੂਗਾ। ਜਵਾਕਾਂ ਨੇ ਜੋ ਪ੍ਰੋਮਿਸ ਕੀਤਾ ਸੀ ਪ੍ਰੋਮਿਸ ਮਿਲਿਆ ਕੁਛ ਕੀ ਦਿੱਤਾ ਕੀ ਕੀ ਹਾਂ ਬ੍ਰਿੰਗਲਸ ਗੁੱਡ ਹੋਰ ਕੀ ਪ੍ਰੋਮਿਸ ਕੀਤਾ ਸੀ ਤੈਨੂੰ ਕੀ ਮਿਲਿਆ ਇਹ ਸਾਰਾ ਦਿਨ ਇੱਦਾਂ ਹੀ ਕਰਦਾ ਰਹਿੰਦਾ ਸਾਰਾ ਦਿਨ ਹਨਾ ਕੋਈ ਨਹਾਉਣ ਦਾ ਨਹੀਂ ਕੋਈ ਧੋਣ ਦਾ ਨਹੀਂ ਹਨਾ ਕੋਈ ਵਾਲ ਵਾਹੁਣ ਦਾ ਨਹੀਂ ਕਿੱਥੇ ਜਾਣਾ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਸ਼ਾਮ ਤੱਕ ਕੀ ਅਸੀਂ ਕੀਤਾ ਉਹ ਵੀ ਤੁਹਾਨੂੰ ਵਲੌਗ 'ਚ ਪਤਾ ਲੱਗ ਜਾਣਾ ਉਹਦਾ ਹੀ ਦੂਜਾ ਪਾਰਟ ਇਹ ਸ਼ਾਮ ਦਾ ਉੱਤੇ ਪੇ ਤੁਹਾਨੂੰ ਦੋ ਚਾਰ ਘੰਟੇ ਤੁਹਾਨੂੰ ਦਿਖਾ ਦੇਣਾ ਸੀਗਾ ਅਤੇ ਫਰੈਸ਼ ਹੋ ਕੇ ਮੂੰਹ ਤੋਂ ਪਤਾ ਲੱਗਦਾ ਹੀ ਹੁਣ ਅਸੀਂ ਉੱਤੇ ਪੇ ਉੱਠੇ ਹਾਂ ਹੁਣ ਅਸੀਂ ਚੱਲੇ ਹਾਂ ਇਹਦੀ ਹੈਗੀ ਆ ਆਈ ਟੈਸਟ ਡਾਕਟਰ ਦੇ ਹੋਸਪਿਟਲ ਦੇ ਅਤੇ ਆਪਦੀ ਮਾਂ ਨਾਲ ਜਾਊ ਇਹ ਅਸੀਂ ਚੱਲੇ ਹਾਂ ਸਾਰੇ ਬਾਹਰ ਨੂੰ ਹੋਸਪਿਟਲ ਫਿਰ ਉਸ ਤੋਂ ਬਾਅਦ ਅੱਗੇ ਕੀ ਪਲਾਨ ਬਣਦਾ ਫਿਰ ਦੇਖਾਸ ਥੋੜ੍ਹਾ ਜਿਹਾ ਜਾਂਦੇ ਜਾਂਦਿਆਂ ਨੂੰ ਥੋੜ੍ਹਾ ਕੰਮ ਜਿਹਾ ਪੈ ਚੱਲਿਆ ਅਤੇ ਹੁਣ ਬੰਦਾ ਸੋਫਿਆਂ ਨੂੰ ਮੈਧਦਾ ਹੋਇਆ ਇੰਜੀਨੀਅਰਿੰਗ ਆਪਦੀ ਘੋਟਦਾ ਹੋਇਆ ਅਤੇ ਬਹੁਤ ਸਪੀਡ ਨਾਲ ਕੰਮ ਕਰ ਰਿਹਾ ਇਹ ਬਹੁਤ ਸਪੀਡ ਨਾਲ ਇਹ ਉਹ ਦੇਖੋ ਆਏ ਸੋਫਿਆਂ ਉੱਤੇ ਆਏ ਅਤੇ ਉਹ ਜਾਂਦਾ ਉੱਤੇ ਬਹੁਤ ਸੋਹਣੀ ਹੱਥ ਕਰਾਉਂਦਾ ਹੋਇਆ ਇਹ ਕੰਮ ਨੂੰ ਆਪਾਂ ਇਹ ਸਲੀਮ ਨੂੰ ਆਵਾਜ਼ ਮਾਰੀ ਦੀ ਆ ਕਿਉਂਕਿ ਇਹ ਛੋਟੇ ਮੋਟੇ ਕੰਮਾਂ ਨੂੰ ਹੱਥ ਮੈਂ ਨਹੀਂ ਪਾਉਂਦਾ ਆ ਜਾ ਵੀ ਆ ਜਾ ਯਾਰ ਆਪਾਂ ਬਾਹਰ ਚੱਲੇ ਤੂੰ ਬਾਲ ਤਾਂ ਬਾਲ ਕਮ ਸੇ ਕਮ ਬਾਲ ਥੋੜੇ ਤਾਂ ਬਾਲਾ ਯਾਰ ਤੈਨੂੰ ਐਂ ਨਹੀਂ ਕਰਨਾ ਚਾਹੀਦਾ ਜਾਕੀ ਲੋਕਾਂ ਨੂੰ ਲੱਗਣਾ ਵੀ ਮਤਲਬ ਇਹਨੂੰ ਤੁਸੀਂ ਮਤਲਬ ਕੀ ਗੱਲ ਆ ਪਿਆ ਆ ਪਿਆ ਵੀ ਇੱਥੋਂ ਠੀਕ ਹੈ ਸਲੀਮ ਥੈਂਕ ਯੂ ਸੋ ਮਚ ਯਾਰ ਤੂੰ ਜਿਹੜੇ ਕੰਮ ਕਰਦਾ ਉਹ ਕੋਈ ਨਹੀਂ ਕਰ ਸਕਦਾ ਮੈਂ ਲਾਤਾ ਹੁਣ ਤੂੰ ਲਾ ਦੇ ਸ਼ਾਮ ਦਾ ਵੇਲਾ ਠੰਡ ਹੋ ਚੁੱਕੀ ਆ ਹਨੇਰੀ ਪੂਰੀ ਫੁੱਲ ਵਗਦੀ ਆ ਲੇਕਿਨ ਆਪਾਂ ਚੱਲੇ ਹਾਂ ਆਪਣੀ ਕਾਰ ਦੇ ਠੀਕ ਹੈ ਕਿਹੜੇ ਗਾਈਜ਼ ਓਏ ਹੈਂ ਜਾਕੀ ਕਿਹੜੇ ਗਾਈਜ਼ ਹਾਂ ਹਾਂ ਚੱਲੀਏ ਫਿਰ ਹੁਣ ਚੱਲ ਗੱਡੀ ਧੋ ਗਿਆ ਮੁੰਡਾ ਗੱਡੀ ਧੋ ਗਿਆ ਉਧਰਲੀ ਧੋ ਗਿਆ ਉਹ ਹਾਂ ਉਹ ਵੀ ਧੋ ਗਿਆ ਚੱਲ ਫਿਰ ਇਹ ਜਦੋਂ ਲੌਂਗ ਲਾਣਾ ਥੱਲੇ ਆਉਂਦਾ ਨਾ ਇਹਨਾਂ ਨੂੰ ਲੱਗਦਾ ਵੀ ਸਾਡੇ ਪਿਓ ਦੇ ਸ਼ੇਅਰ ਪਾਇਆ ਇਹ ਬਿਲਡਿੰਗ ਦੇ ਵਿੱਚ ਆਏ ਆਹ ਸਾਊਂਡ ਆ ਨਾ ਜਿਹੜਾ ਓ ਹੋ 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 ਇਹ ਬੜਾ ਕਲਾਸ ਆ ਇਹ ਬਹੁਤ ਕਲਾਸ ਆ ਆਹ ਜਿਹੜੀ ਨਾ ਜਦੋਂ ਬਾਈ ਤੂੰ ਸੈਲਫ ਮਾਰਦਾ ਓਏ ਓਏ ਹੋਏ ਉਹ ਆਵਾਜ਼ ਦੀ ਨਾ ਵੈਲਿਊ ਜੀ ਲੱਗਦੀ ਆ ਕੋਈ ਕਲਾਸ ਹੀ ਹਨਾ ਯਾਰ ਉਹ ਨਹੀਂ ਲਿਆਉਂਦਾ ਯਾਰ ਕੀ ਕਾੜੋ ਕਲਬਾ ਵਿੱਚ ਪਿਆ ਸੀ ਮੇਰੇ ਗੱਡੀ ਦਾ ਕਹਿਣਾ ਸੀ ਇੱਕ ਨੁਕਸਾਨ ਤਾਂ ਸਾਡਾ ਕੀਤਾ ਵਾ ਜਿੱਥੋਂ ਅਸੀਂ ਗੱਡੀ ਆਪਦੀ ਮੈਂਟੇਨ ਕਰਵਾਈ ਹੈ ਇੱਥੇ ਆਪਣੇ ਦੋਸਤ ਨੇ ਕਿਸੇ ਨੇ ਨਾ ਗਿਫਟ ਕੀਤਾ ਸੀ AK-47 ਟੋਏ ਸੀਗਾ ਵਧੀਆ ਸਿਲਵਰ ਦਾ ਹੈਵੀ ਬੜਾ ਵਧੀਆ ਸੀਗਾ ਲੇਕਿਨ ਅੱਜ ਹੁਣ ਦੇਖਿਆ ਤਾਂ ਇਹ ਦੁਪਹਿਰੇ ਵੀ ਨੋਟ ਨਹੀਂ ਕੀਤਾ ਇਹ ਕੱਟ ਕੇ ਕਿਸੇ ਨੇ ਉਹ ਲੈ ਗਿਆ ਮਾਮਾ ਕੱਟ ਕੇ ਜਾ ਉਹ ਪਰੇ ਹੁਣ ਵੀਡੀਓ ਬਣਾ ਕੇ ਭੇਜੀ ਆ ਭਾਈ ਸਾਨੂੰ ਲੱਭ ਕੇ ਦਿਓ ਟੋਏ ਮੁਹੱਬਤ ਹੁੰਦੀ ਹੈ ਕਿਸੇ ਕਿਸੇ ਚੀਜ਼ ਨਾਲ ਉਹ ਕਿਹੜਾ ਸੀਗਾ AK-47 ਦਾ ਛੋਟੀ ਜਿਹੀ ਗੰਨ ਐਨ ਬਿਲਕੁਲ ਵਧੀਆ ਘੈਂਟ ਵਾਲੀ ਕਿਉਂ ਸਲੀਮ ਮੈਂ ਚਲੋ ਦੇਖਦੇ ਅਗਰ ਮਿਲ ਜਾਏ ਤਾਂ ਕਿੰਨਾ ਕੁ ਟਾਈਮ ਹੋਇਆ ਓਪਨ ਘਰੋਂ ਨਿਕਲੇ ਸਿਰਫ ਹਾਰਡਲੀ 2 ਮਿੰਟ ਹੋਏ ਆ ਅਤੇ ਉਹ ਪਿਆ ਐਸਟਰ ਹੋਸਪਿਟਲ ਘਰਾਂ ਦੇ ਨੇੜੇ ਹੀ ਆਪਣੇ ਆ ਗਿਆ ਆ ਗਿਆ ਇੱਥੇ ਗੱਡੀਆਂ ਰੀਨਿਊ ਕਰਦੇ ਆ ਪਾਸਿੰਗ ਕਰਦੇ ਆ ਅਤੇ ਨਾਲ ਹੀ ਆ ਹੋਸਪਿਟਲ
ਜੋ ਵੀ ਵੀਰਿਓ ਅਸੀਂ ਪਹੁੰਚ ਗਏ ਹਾਂ ਹਸਪੀਟਲ ਹੁਣ ਜਵਾਕਾਂ ਨੂੰ ਛੱਡਾਂਗੇ ਉਹਨਾਂ ਦੀ ਅਪਾਇੰਟਮੈਂਟ ਆ ਉਹ ਦੇਖਣਗੇ ਕਿੰਨਾ ਟਾਈਮ ਲੱਗਦਾ ਪਾਰਕਿੰਗ ਸ਼ਾਰਕਿੰਗ ਲੱਭ ਰਹੇ ਆ ਪਾਰਕਿੰਗ ਫੋਰ ਲਈ ਹੈ ਜਿਹੜੇ ਸਾਨੂੰ ਹਾਂ ਥੋੜਾ ਵੇਟ ਹੀ ਕਰਨਾ ਪੈਣਾ ਇਹ ਆ ਗਿਆ ਹੁਣ ਆਪਾਂ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਉਹਨੂੰ ਪਾਰਕਿੰਗ ਮਿਲ ਜਾਣੀ ਦੁਬਈ ਦੇ ਵਿੱਚ ਓਏ ਹੋਏ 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 ਜਿਵੇਂ ਹੀਰੇ ਨਹੀਂ ਮਿਲ ਜਾਂਦੇ ਹੀਰੇ ਦੁਨੀਆ ਨੂੰ ਓਵੇਂ ਓਵੇਂ ਹਿਸਾਬ ਆ ਉਹ ਪੁੱਛਦਾ ਕਾਰ ਵਾਸ਼ਿੰਗ ਦਾ ਲੇਕਿਨ ਕਾਰ ਹੁਣੀ ਧੁਆਈ ਹੈ ਇਹ ਇਹ ਫੈਸਿਲਿਟੀ ਤੁਹਾਨੂੰ ਹਰ ਇੱਕ ਜਗ੍ਹਾ ਮਿਲ ਜਾਣੀ ਕਾਰ ਵਾਸ਼ ਦੀ ਕਿਉਂ ਸਲੀਮੇ ਕਾਰ ਵਾਸ਼ ਦੀ ਫੈਸਿਲਿਟੀ ਹਰ ਇੱਕ ਜਗ੍ਹਾ ਮਿਲੀ ਜਾਂਦੀ ਆ ਵਧੀਆ 10 ਦਰਾਮ ਲੈਂਦੇ ਆ 10 ਦਰਾਮ ਦੀ ਗੱਡੀ ਵਾਸ਼ ਕਰ ਦਿੰਦੇ ਆ ਬਟ ਅਸੀਂ ਹੁਣੀ 10 ਮਿੰਟ ਪਹਿਲਾਂ ਹੀ ਵਾਸ਼ ਕੀਤੀ ਅਸੀਂ ਹਾਂ ਬਾਈ ਦੱਸ ਕੋਈ ਮੈਸੇਜ ਦੇ ਦੇ ਸਾਰਿਆਂ ਨੂੰ ਤੇਰੀ ਕੋਈ ਸੁਣਦਾ ਤਾਂ ਹੈ ਨਹੀਂ ਸ਼ਾਇਦ ਕੋਈ ਸੁਣ ਲੈ ਹੋਸਪਿਟਲ ਕਿੰਨੀ ਨੀਟ ਐਂਡ ਕਲੀਨ ਸਮੈਲ ਜਮਾਂ ਨਹੀਂ ਆਉਂਦੀ ਜਾਂ ਆਪਣੇ ਇੰਡੀਆ ਜਿਹੜੇ ਹੋਸਪਿਟਲ ਹੁੰਦੇ ਇਹ ਹੋਸਪਿਟਲ 'ਚ ਅਸੀਂ ਆ ਗਏ ਹਾਂ ਅਤੇ ਸਾਨੂੰ ਲੱਗ ਰਿਹਾ ਟਾਈਮ ਹੈ ਨਾ ਵੇਟਿੰਗ ਚੱਲਦੀ ਪਈ ਹੈ ਲੇਕਿਨ ਅਸੀਂ ਪੀਣਾ ਸੀ ਇੱਥੇ ਕੌਫੀ ਕਿਹੜੀ ਵਾਲੀ ਉਹ ਨਹੀਂ ਫ੍ਰੀ ਵਾਲੀ ਫ੍ਰੀ ਵਾਲੀ ਅਤੇ ਉਹ ਮਸ਼ੀਨ ਪਈ ਆ ਖਰਾਬ ਹੁਣ ਸਾਨੂੰ ਬਾਹਰ ਜਾ ਕੇ ਪੀਣੀ ਪੈਣੀ ਸਾਡਾ ਗੇੜਾ ਖਰਾਬ ਹੋ ਗਿਆ ਸਾਡਾ ਗੇੜਾ ਖਰਾਬ ਹੋ ਗਿਆ ਹੈ ਕਿ ਨਹੀਂ ਕੌਫੀ ਸਾਨੂੰ ਮਿਲ ਹਾਂ ਉੱਧਰ ਹੈ ਕਿ ਨਹੀਂ ਫੋਨ ਕਰ ਉੱਧਰ ਸੀਗੀ ਕੌਫੀ ਪਈ ਮਜ਼ਾ ਆ ਜਾਂਦਾ ਹੋਸਪਿਟਲ 'ਚ ਮਜ਼ਾ ਆ ਗਿਆ ਨਹੀਂ ਮਤਲਬ ਸਫਾਈ ਦੇਖ ਕੇ ਕਲੀਨਿੰਗ ਦੇਖ ਕੇ ਮਤਲਬ ਇੱਕ ਸਟੈਂਡਰਡ ਦੇਖ ਕੇ ਵਧੀਆ ਹੈ ਨਾ ਜਿਹੜਾ ਬਿਮਾਰ ਹੁੰਦਾ ਹਾਂ ਉਹ ਮਤਲਬ ਪਹਿਲੀ ਗੱਲ ਤਾਂ ਰੱਬ ਕਿਸੇ ਨੂੰ ਯਾਰ ਭੇਜੋ ਨਾ ਹੋਸਪਿਟਲਾਂ ਦੇ ਵਿੱਚ ਬੜਾ ਦੁੱਖ ਘੱਟਦਾ ਬੰਦਾ ਇਹ ਬੰਦਾ ਬਿਮਾਰ ਹੋ ਗਿਆ ਤਾਂ ਕਰਕੇ ਆਪਾਂ ਨੂੰ ਆਪਾਂ ਕਹਿ ਰਹੇ ਹਾਂ ਬੜਾ ਦੁੱਖ ਘੱਟਦਾ ਬੰਦਾ ਉਹ ਬੰਦਾ ਚਲ ਹੁਣ ਆਪਾਂ ਵੇਟ ਘਟਾ ਲਈਏ ਥੋੜ੍ਹਾ ਜਿਹਾ ਚੱਲ ਕਰ ਟਰਾਈ ਨਹੀਂ ਉਧਰ ਪੁਸ਼ ਕਰਨਾ ਨਹੀਂ ਇਧਰ ਹੁੰਦਾ ਫਿਰ ਆਪਾਂ ਪ੍ਰਵਾਹ ਸੁੱਤੀ ਆਹ ਇਹਨੂੰ ਸੁੱਟਾਂਗੇ ਤਾਂ ਸਿੱਧਾ ਇੱਥੇ ਆ ਕੇ ਲੱਗੂਗਾ ਕੱਢ ਲਾ ਇਹ ਕੱਢਣਾ ਇਹ ਚੱਲ ਪਾਣੀ ਨਾ ਪੀ ਲੈ ਚੱਕ ਲੋ ਮੈਨੂੰ ਨਾ ਦੱਸਿਆ ਵੀ ਬਾਈ ਐਚ1 ਨਾ ਬਹੁਤ ਵੱਡੀ ਮਤਲਬ ਘੈਂਟ ਆ ਮਤਲਬ ਦੇਖੀ ਕਦੇ ਦੁਬਈ ਦੇ ਵਿੱਚ ਤੇ ਹੁਣ ਸਾਨੂੰ ਜਾਂਦੇ ਜਾਂਦੇ ਉਹ ਮਿਲ ਗਈ ਅਸੀਂ ਗੱਡੀ ਖੜਾ ਲਈ ਐਸਟਰ 'ਚ ਕੰਮ ਖਤਮ ਹੋ ਗਿਆ ਸਾਰਾ ਚੈੱਕਅਪ ਹੋ ਗਿਆ ਅਸੀਂ ਹੁਣ ਗੱਡੀ ਰਾਹ 'ਚੋਂ ਬਾਹਰ ਕੱਢੀ ਸੀ ਹੋਸਪਿਟਲ 'ਚੋਂ ਅਤੇ ਰਾਹ ਦੇ ਵਿੱਚ ਬਾਈ ਨੇ ਚੀਜ਼ ਦਿਖਾਈ ਓਏ ਹੋਏ ਕਿਆ ਕਲਾਸ ਆ ਤੁਹਾਨੂੰ ਵੀ ਦਿਖਾਉਂਦੇ ਓਏ ਹੋਏ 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 ਹੋਏ
क्या बात है। ये बंद हो चुकी है हमर। ये वैसे बंद हो चुकी है तो लेकिन अत गड्डी वीडियो रिकॉर्ड कर ली है हमर H1 दी। देख के दसो भी गड्डी कि है ना वधिया जिन्हें बनाई सी अत बनाई सी। हाँ जी भी चलती है अमेरिका दे विच US दी नेवी सॉरी आर्मी यूज करती है लेकिन वो बंद हो गया असली में। ਇਹ ਬੰਦ ਹੋ ਜਿਹੜੇ ਮਤਲਬ ਨਾਰਮਲ ਸਿਵਲ ਪੀਪਲ ਸੀ H1 ਸੀ ਤਿੰਨ ਮਾਡਲ ਆਏ H1 H2 H3 ਇਹ H1 ਸੀ ਮਤਲਬ ਪੂਰੀ ਵਧੀਆ ਕੈਂਟ।